हाँ जी, की हाल है जी साਰਿਆਂ ਦਾ जी। ਅੱਜ ਆਪਾਂ ਜਾਣਾਂਗੇ ਬਈ ਜਿਵੇਂ ਨਾ ਜਦ ਕਈ ਵਾਰ ਜਦ ਆਪਾਂ ਰੇਸ ਵਗੈਰਾ ਦੱਬਦੇ ਆ ਨਾ, ਆਪਣੀ ਨੋਵਾ ਦੀ ਗੱਲ ਆ ਖਾਸ ਕਰ, ਠੀਕ ਹੈ ਜੀ। ਤੇ ਮੰਨ ਲਓ ਜਦ ਰੇਸ ਦੱਬਦੇ ਆ ਤੇ ਇੰਜਣ ਕਾਫੀ ਆਵਾਜ਼ ਕਰਦਾ ਗੂੰ ਗੂੰ। ਤਾਂ ਮੈਂ ਤੁਹਾਨੂੰ ਦੱਸਦਾ ਵੀ ਆਵਾਜ਼ ਕਿਉਂ ਕਰਦਾ ਉਹ, ਤੇ ਆਪਾਂ ਦੋਨੇ ਚੀਜ਼ਾਂ ਦਿਖਾਵਾਂ ਵੀ ਕਿਉਂ ਆਵਾਜ਼ ਕਰਦਾ। ਹੁਣ ਆਹ ਹੈ ਜੀ, ਹੁਣ ਮੇਨ ਇਹਦਾ ਹੁੰਦਾ ਆਵਾਜ਼ ਜਦ ਕਰਦਾ ਨਾ ਇੰਜਣ, ਤਾਂ ਪੱਖੇ ਦੀ ਪ੍ਰੋਬਲਮ ਹੁੰਦੀ ਹੈ। ਪੱਖੇ ਦੀ ਜੋ ਆ ਫੈਨ ਹੁੰਦਾ ਆਪਣਾ, ਹੁਣ ਆਹ ਦੇਖੋ ਜੀ। ਹੁਣ ਮੈਂ ਤੁਹਾਨੂੰ ਆਪਣੇ ਕੋਲ ਆ ਗੱਡੀ ਆ ਦੇਖੋ ਜੀ, ਆਹ ਜਿਹੜਾ ਇਹਦਾ ਫੈਨ ਹੈ, ਠੀਕ ਹੈ ਜੀ। ਆ ਇਹਦੇ 'ਚ ਕਲੱਚ ਹੁੰਦਾ, ਠੀਕ ਹੈ। ਆ ਦੇਖੋ ਹੁਣ ਆ ਮੈਂ ਫੈਨ ਹਿਲਾ ਰਿਹਾ ਜੀ, ਠੀਕ ਹੈ ਜੀ। ਆਹ ਚੀਜ਼ ਨਹੀਂ ਇਹਦੀ ਹਿੱਲ ਰਹੀ ਹੈਗੀ, ਆਹ ਦੇਖੋ ਜੀ, ਠੀਕ ਹੈ ਜੀ। ਇਹਦਾ ਮਤਲਬ ਆ ਫੈਨ ਠੀਕ ਹੈ ਜੀ, ਆ ਕੰਮ ਕਰ ਰਿਹਾ। ਅਤੇ ਆਹ ਜੇ ਆਪਾਂ ਰੇਸ ਰੂਸ ਵੀ ਦੇਵਾਂਗੇ ਤਾਂ ਆਹ ਗੱਡੀ ਗੂੰ ਜਿਵੇਂ ਆਵਾਜ਼ ਗੂੰਜ ਪਾਉਂਦੀ ਹੈ, ਉਹ ਚੀਜ਼ ਨਹੀਂ ਪਾਣੇਗੀ ਜੀ, ਠੀਕ ਹੈ ਜੀ। ਇਹਦਾ ਮਤਲਬ ਆ ਠੀਕ ਹੈ ਜੀ। ਹਾਂ ਹੁਣ ਆਪਾਂ ਦੂਜੀ ਗੱਡੀ ਦਿਖਾਊਂਗਾ ਮੈਂ ਤੁਹਾਨੂੰ। ਆਹ ਦੇਖੋ ਜੀ, ਜਿਹੜਾ ਆਹ ਪੱਖਾ ਜੀ, ਆਹ ਦੇਖੋ ਆਹ ਇਹਦਾ ਪੱਖਾ ਜਿਹੜਾ ਇਹਦਾ ਕਲੱਚ ਹੁੰਦਾ ਪੱਖੇ ਦੇ ਵਿੱਚ, ਉਹ ਕਲੱਚ ਕੰਮ ਨਹੀਂ ਕਰਦਾ। ਆਹ ਦੇਖੋ ਤੁਸੀਂ ਦੇਖ ਸਕਦੇ ਹੋ। ਹੁਣ ਆਹ ਦੇਖੋ ਜਦੋਂ ਮੈਂ ਇਹਨੂੰ ਘੁਮਾਉਂਦਾ, ਆਹ ਦੇਖੋ ਜਿਹੜੀ ਬੈਲਟ ਹੈ ਵੀ, ਆਹ ਦੇਖੋ, ਆਹ ਦੇਖੋ ਜੀ ਉਹ ਨਾਲ ਘੁੰਮ ਰਹੀ ਹੈ ਪੁਲੀ ਵੀ, ਜਿਹੜੀ ਇਹਦੀ ਪੁਲੀ ਹੈ ਨਾ ਉਹ ਦੇਖੋ ਜੀ ਨਾਲ ਘੁੰਮਦੀ ਹੈ। ਇਵੇਂ ਜਿਹੜਾ ਦੂਜਾ ਉਹਦੇ ਨਾਲ ਨਹੀਂ ਇਵੇਂ ਹੁੰਦਾ। ਆਹ ਦੇਖੋ ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਦੇਖੋ ਜੀ, ਜਿਵੇਂ ਆਹ ਘੁੰਮਾਉਂਦਾ ਉਹ ਤੁਸੀਂ ਪੁਲੀ ਦੇਖ ਸਕਦੇ ਹੋ। ਆਹ ਦੇਖੋ, ਆਹ ਦੇਖੋ ਇਵੇਂ ਘੁੰਮ ਰਿਹਾ। ਇਹਦਾ ਜਿਹੜਾ ਕਲੱਚ ਆ ਉਹ ਪਰਫੈਕਟਲੀ ਕੰਮ ਕਰ ਰਿਹਾ, ਠੀਕ ਹੈ ਜੀ। ਇਸੀ ਦੇ ਕਾਰਨ ਅਗਰ ਜਿਵੇਂ ਉਹ ਗੱਡੀ ਹੈ ਉਹਦੀ ਆਪਾਂ ਰੇਸ ਦਿੰਦੇ ਹਾਂ ਤਾਂ ਉਹ ਜ਼ਿਆਦਾ ਆਵਾਜ਼ ਕਰਦੀ ਆ, ਗੂੰ ਐਵੇਂ ਗੂੰਜ ਪਾਉਂਦੀ ਹੈ ਜ਼ਿਆਦਾ। ਇਹਦਾ ਕਾਰਨ ਆ ਹੈ ਵੀ ਆਹ ਗੂੰਜ ਨਹੀਂ ਪਾਉਂਦੀ ਹੈਗੀ, ਆਵਾਜ਼ ਨਹੀਂ ਕਰਦੀ ਗੱਡੀ ਦਾ। ਇੰਜਣ ਸਾਇਲੈਂਟ ਰਹਿੰਦਾ ਜਦੋਂ ਆਪਾਂ ਰੇਸ ਦਿੰਦੇ ਹਾਂ, ਠੀਕ ਹੈ ਜੀ। ਆਹ ਫਰਕ ਹੈ। ਅਗਰ ਤੁਹਾਡੀ ਗੱਡੀ ਵੀ ਆਵਾਜ਼ ਜ਼ਿਆਦਾ ਕਰਦੀ ਹੈ ਤਾਂ ਤੁਸੀਂ ਵੀ ਆਹ ਚੈੱਕ ਕਰ ਲਓ ਆਪਣਾ ਵੀ ਤੁਹਾਡੀ ਆਵਾਜ਼ ਜਾਂ ਤੁਹਾਡਾ ਠੀਕ ਹੈ। ਇਵੇਂ ਜਿਵੇਂ ਤੁਹਾਨੂੰ ਦੱਸਿਆ ਆਹ ਚੀਜ਼ ਠੀਕ ਹੁੰਦੀ ਆ ਦੇਖੋ, ਕਿਉਂਕਿ ਜਦ ਇੰਜਣ, ਕਿਉਂਕਿ ਇਹਦੇ ਨਾਲ ਇੰਜਣ ਦੇ ਨਾਲ ਕਨੈਕਟ ਹੁੰਦਾ ਨਾ ਜੀ ਆ। ਅਤੇ ਜਦ ਆਪਾਂ ਰੇਸ ਜ਼ਿਆਦਾ ਕਰਦੇ ਹਾਂ ਅਤੇ ਇਹਦੇ ਜਿਹੜੇ ਚੱਕਰ ਆ ਉਹ ਸਲੋਅ ਹੋ ਜਾਂਦੇ ਆ, ਪੱਖੇ ਦੇ ਸਪੀਡ ਸਲੋਅ ਹੋ ਜਾਂਦੀ ਹੈ। ਅਤੇ ਅਗਰ ਜਿਵੇਂ ਉਹ ਪਰਲੀ ਗੱਡੀ ਦਾ ਜੇ ਨਾਲ ਹੀ ਘੁੰਮਦਾ ਰਹਿੰਦਾ ਤਾਂ ਉਹਦੇ ਚੱਕਰ ਵੀ ਵੱਧ ਹੁੰਦੇ, ਇਸ ਕਾਰਨ ਆਵਾਜ਼ ਜ਼ਿਆਦਾ ਕਰਦਾ ਹੈ ਇੰਜਣ, ਠੀਕ ਹੈ ਜੀ। ਬਾਕੀ ਆਹੀ ਸੀਗੀ ਆਪਣੀ ਵੀਡੀਓ ਜੀ। ਜੇ ਤੁਹਾਨੂੰ ਚੰਗੀ ਲੱਗੀ ਵੀਡੀਓ ਤਾਂ ਲਾਈਕ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, ਥੈਂਕ ਯੂ।